सवेरा टीवी देख रहे सारे दर्शकों का मैं खुशबू स्वागत करती हाँ। तो पिछले लंबे समय तो जो किसान अंदोलन हो रहा है और पिछले काफ़ी समय तो किसान जो ने अपनी मंगा तो डटे हुए ने, केंद्र सरकार वालों जो नवे खेती बिल तीन खेती बिल पास किए गए ने उसके विरोध के किसानों के वलों जो संघर्ष किया जा रहा हूँ एक अंदोलन का रूप धारण कर चुका है। ये जो संघर्ष है पहले कौमी पद्धर से हो रहा है पर हूँ एक मंत्री पद्धर तक पहुँच चुका है। पूरे दुनिया के किसानों के इस अंदोलन की गल की जा रही है तो इस ही हूँ जेकर गल की जावे मंडियां दी तां इस अंदोलन दा कितने ना कितने मंडियां ते भी असर देखने नूं मिल सकदा है, देखने नूं मिल भी रहा है क्योंकि जो चीज़ां ने जो सब्जियां ने उन्हां दे भाव जिहड़े ने उन्हां दीआं कीमतां दे विच बदलाव देखिया जा सकदा है। तो इस अंदोलन नूं जो काफ़ी समा हो चुका है पर हले तक इस दा कोई भी सिट्टा नहीं निकलिया, केंद्र सरकार दे वल्लों इन्हां खेती बिलां नूं लै के हले तक कोई भी सिट्टा जो है वह नहीं कढ़िया गया। हालांकि केंद्र सरकार दे नाल किसानां दीआं जो मीटिंगां ने उन्हां दा दौर शुरू हो चुका है। किसानों नूं दो वारी मीटिंग का सद्दा दिता गया सी, पहले किसान इस मीटिंग लिए नहीं मन्ने सन पर इन्हां खेती बिलां नूं लै के हुण किसानों की जो सरकार दे नाल मीटिंग हुई सी वह भी बेसिट्टा निकली सी पर हुण जो है मीटिंगां दा दौर शुरू हो चुका है। पर केंद्र सरकार दे वल्लों पहले किसानों नूं इह लिखती तौर पर दिता गया सी कि वह बिना किसी शर्त दे केंद्र सरकार दे नाल मीटिंग कर सकते हैं पर मीटिंग दे विच हुण केंद्र सरकार दे वल्लों एक ये भी शर्त रखी गई सी कि जो किसान ने पहले 35 मैंबरी जो कमेटी बनाई गई सी किसानों की 32 जथेबंदियों जो सद्दा दिता गया सी मीटिंग का, पर इस मीटिंग दे विच उन्हां दे वल्लों केंद्र सरकार दे वल्लों यह कहा गया कि 4 से 5 मैंबरी एक कमेटी बनाई जाए वो साडे नाल आके गलबात करे इस मुद्दे ते जिसनों लैके किसानों दे वल्लों साफ इनकार कर दिता गया सी। पर हुण किसानों का कहना है कि जेकर सरकार अजिहे जो खेती बिल सरकार दे वल्लों पास किए गए ने उन्होंने कोई फैसला नहीं लैंदी तो उन्होंने वल्लों जो जद्दोजहद अपनियां मंगां नूं लैके की जा रही है वो होर भी उन्होंने वल्लों जो संघर्ष उसनों होर भी तेज़ कर दिता जाएगा। इसे गल नूं लै के जो मंडिया दे विच सब्जियां दे भाव दे विच उन्हां दी कीमतां दे विच जो बदलाव हो रहे ने उसनों लै के असीं अज जलंधर दी मकसूदा मंडी दे विच मौजूद हाँ जो जलंधर दी सब तो वड्डी मंडी है। इत्थे असीं आड़तियां दे नाल किसानां दे नाल ते आम लोगों दे नाल गलबात करांगे कि जो किसानों का यह अंदोलन हो रहा है इन्हां खेती बिलों के विरोध च किसानों का जो संघर्ष हो रहा उसनों लै के उन्हां दी की राय है ते जो किसानों का अंदोलन है जेकर होर भी लंबे समय तक चलता है केंद्र सरकार नूं मनाउण दे लई किसान जेकर होर लंबे समय तक संघर्ष करते हैं तो उसका असर जो है वह आम लोगों पर की पवेगा, मंडियां दे विच इसका असर की देखने मिलेगा। असीं गलबात करते हैं आड़तियों के नाल जिन्हां दे कोलों जानते हैं कि इस अंदोलन का या इन्हां बिलों का उन्होंने की असर पै रहा, मंडी दे विच ये असर की देखने मिल सकता है जी। सत श्री अकाल जी, देखो जी यह जड़े आप भी सपोर्ट कर रहे हैं फार्मर्स नू कि उन्होंने जी राय हैगी है कि वह जड़े बिल अमेंडमेंट पास हुई हैगी है कि इन्हों वैध किया जाए, लेकिन जी आप महंगाई की गल चलते पे महंगाई आप देख रहे हैं कि महंगाई बिल्कुल नहीं बढ़ रही है, कोई सब्जी कोई रेट का तेज़ नहीं है, जड़े प्याज भी है जब प्याज लैके चलिए 20 रुपये तो लैके 30 रुपये तक प्याज होलसेल 35 रुपये तक विक रहा उत्ते तो उत्ते, जिहड़े अफगानिस्तान तो इन्होंने इंपोर्ट करवाया सीगा प्याज वह 21 रुपये विक रहा है, तो जिहड़ा इत्थे दा लोकल आ रहा राजस्थान हुण वह विक रहा हैगा वह 30 से 35 रुपये, तो जिहड़े गोभी मटर ले लो गोभी ले लो जिहड़ा भी चीज़ां हैगियां वे यह भी बिल्कुल कंट्रोल रेट के उत्ते विक रही हैं, कोई इदां दी गल नहीं हैगी कि हाँ बहुत ज़्यादा महंगाई वध रही है कि कुछ नहीं, इदां दा आपां नूं कोई आपां फेस नहीं कर रहे हैगे कि कोई ना साडे तो लैण वाला रिटेलर फेस कर रहा हैगा ते ना जिहड़ा कस्टमर उहनां दा कस्टमर है वह फेस कर रहा हैगा। इस करके बिल्कुल ऐ नहीं हैगा कि आप कोई चीज़ तो उत्ते दौड़ रहे हैं कोई चीज़ तो, बस आपां इन्हां नूं इन्हां दा जिहड़ा प्रोटेस्ट हैगा इन्हां दे नाल आपां हैगे हैं कि हाँ बिल्कुल ठीक हैगा वह कर रहे हैं, तो इन्हां लई आपां भी खड़े हैं, कोई साडे इत्थों दे आड़ती भरा भी हैगे वह भी दिल्ली गए ने नाल ने इन्हां दे बिल्कुल नाल खड़े होए ने। तो सर जिहड़ा तुसी कह रहे हो कि जो प्याजां दे जो भा ने 20 से 25 से 35 रुपए दे विच ने पर यह तो होलसेल रेट हो गए, जो आम लोगों नू जो प्याज मिल रहे ने उन्हां दी कीमतां की ने? कीमत 40 रुपए जिहड़ा वेच रहे ने अंदर इधर रिटेलर तुसी पिछे बैकसाइड ते जाके देख लो 40 रुपए वेच रहे ने जिहड़ा राजस्थान तो प्याज आ रहा है, जिहड़ा इत्थे 21 रुपए विक रहा है 25 रुपए वेच रहे ने।
कोई इदा की गल नहीं हैगी, कोई यह नहीं है कि हाँ न्यूज़ आ रहा कि 50 रुपए 60 रुपए विक रहा, इदा की कोई गल नहीं हैगी। जेकर ये संघर्ष होर लंबे समय तक चलता है तो मंडिया के जो सब्जियां ने उन्हें कीमतों के बदलाव हो सकते हैं? नहीं, कोई बदलाव नहीं है जी, सारा बहुत ज़्यादा फसल लगी हुई है, इदा कोई गल नहीं हैगी। इस साल रेट बिल्कुल कंट्रोलेबल रहेगा, कोई इदा की गल नहीं हैगी कि बहुत ज़्यादा वध जाएगा या बहुत ज़्यादा घट जाएगा, यह कंट्रोल रेट ही रहेगा। इस वे असं गलबात करेंगे मंडी च आए हुए सब्जी खरीदने आए हुए लोगों के नाल, उन्होंने को जानते हैं कि उन्होंने मंडी के आके सब्जियां किस भाव मिल रही ने, तो उन्होंने या किसी मुश्किल का सामना कर रहा करना पै रहा है, उन्होंने को जानते हैं कि मंडी के आके उन्होंने सब्जियां के जो रेट ने वो किस तरह मिल रहे हैं, तो किसान अंदोलन के बारे भी उन्होंने को जानते हैं कि एक आम नागरिक होने के नाते उन्होंने की राय है इस अंदोलन को लैके। हाँ जी, ठीक है जी, किसान अंदोलन अपने हक वास्ते लड़ते हैं, ठीक है, वो मेहनत करते हैं, उन्होंने हक मिलना चाहिए, जिनी वधिया चीज़ होगी उन्ना वधिया मुल होंगे, जिनी घटिया चीज़ उन्ना घटिया मुल हैगा, ये नहीं भी जे तुसीं 10 रुपए वाली चीज़ जी 80 रुपए किलो बेचो वो तुहाडे वास्ते नजायज़ हैगी है, ठीक है, जो मुल हैगा सही सही लाओ, किसानों उन्हों का हक दो, असीं उन्हां दे नाल कोई एड्डी गल नहीं हैगी, देना चाहिए है। और ते ए ते सी आम लोग जिन्हां दा कहना कि वह किसानां दे हक च ने, किसानां दे वल्लों जो अपनियां मंगां नूं लैके अंदोलन किया जा रहा वह जायज़ है, जेकर किसान इन्नी मेहनत करके अपनी फसल वेचदा है तो उसनूं उसदा मुल मिलना चाहिए। मैडम सब्जियां दे भाव घट गए जी, जिदा मूली पहला 7-8 रुपए विकदी सी, हुण 3 रुपए किलो भाव रह गया, आलू पहला 1600 रुपए विकदा सी, हुण 1900 रुपए रेंज विकदा पिया, मतलब घटिया रेट, यही कह सकते आपां। पहले प्याज 50-60 थी, हुण 35-40 हो गया, 30 हो गया, 35 हो गया, 36 हो गया, इहदा रेट घटता जांदा पिया हुण, मतलब कहण दा मतलब ये थोक दा रेट जिहड़ा हैगा घट गया, परचून दा कम वध गया हैगा, आलू बाहर फड़ियां ते उही 40 रुपए विकदा पिया, इत्थे सारा 20-22 रुपए विकदा पिया, ये चक्कर हैगा जी। ते मतलब तुहाडा कहना है कि किसान अंदोलन तो बाद जो सब्जियां दे भाव ने उन्हां च जे होलसेल रेट की गल की जाए तो कीमतां गिरियां ने, पर जेकर असी गल की जाए जो लोगों तक लोगों के घरां तक जिन्हां सब्जियां की पहुँच हुंदी है उन्हां दे भाव वध गए ने, इस दे बारे तुसीं की कहना चाहोगे? मैडम कहना की है जी, हुण तुसीं आप ही देख लो, रेट घटे आ ते किसानां दा भी नुकसान ही हो रहा, उस हिसाब नाल देखी जाए तां तो जेहड़े परचून वाली कमाई है वह वध गई हुई है, जिदा आलू का ही ला लो तुम, इतने 20 रुपए किलो भाव हैगा, बाहर फड़ी तो जाओ तो 40-50 तो घट बेचते नहीं है, मूली इतने 3 रुपए किलो हैगी है, बाहर 10 रुपए किलो बिकती पई है, फिर वो प्रॉफिट परचून वाले ज़्यादा लै रहे हैं, तो थोक वाले आलू का रेट भी लाओ तो बोरी चो 2-3 किलो मिट्टी निकल जाती है, तो जिन्हें मान लो 1000 रुपए की बोरी लैनी है, उन्हें अपनी दिहाड़ी बनानी है तो उन्हें अपना खर्चे तोरने, उन्हें किसो बेचना इस चीज़ को, इस चीज़ सोचो। ते जेकर गल की जाए तो तुसी किसानां दे सब तो नेड़े हुंदे हो, किसानां तो बाद किसान जो अपनी फसल ने वो तुहाडे तक लैके आंदे ने, तो तुसी उन्हां नूं अगे लोकां तक पहुंचाउंदे हो, तो इस अंदोलन च किते ना किते तुहानूं जो नुकसान का सामना करना पै रहा उस दे बारे तुसी की कहोगे? नुकसान इच किसे दा नहीं हैगा, जो भी उपज चलो किसान लै आया आ वो तो गाहक ने मुल पाउणा आ, गाहक अज 1000 रुपए की बोरी विकदी आ, कल 1400 रुपए की बोरी बिकी सी, अज तो 8 दिन पहला 2200 रुपए की बोरी सी, उपज वध गई, गाहक घट गया। ते जो ये अंदोलन किया जा रहा किसानों के वलों केंद्र सरकार के विरुद्ध, तो थानू की लगता है कि ये किसानों का जो अंदोलन है जायज़ है? किसानों का अंदोलन जायज़ है। असी जलंधर की मकसूदा मंडी के मौजूद हैं जिथे देखा जा सकता है कि जलंधर की सब तो वड्डी मंडी है, तो इत्थे काफ़ी वड्डी गिणती दे विच किसान आउंदे ने अपनियां फसलां लैके वेचण दे लई, इत्थे किसान अपनियां फसलां लैके आउंदे ने, तो आम लोगों के तक इन्हां फसलों की पहुँच हुंदी है, इन्हां सब्जियां की पहुँच हुंदी है। साडे नाल इत्थे मंडी च कुछ लोग मौजूद ने, उन्हां दे कोलों जाणदे आं कि किसानां दे वल्लों जो अंदोलन किया जा रहा उसका मंडी ते की असर पै रहा है, ते की असर पै सकदा है? असर कोई नहीं है, किसान सारे सब्जियां ले आ रहे, इतने सब्जियां आ रही, इतने विक रही हैं, वह बिल्कुल कोई ऐसी गल नहीं हैगी, ये सब जिमीदार सौदे ले आ रहे, वो आड़ती खड़े होर खड़े है, सब सब्जियां ले आ रहे, इतने माल आ रहा मंडिया, मंडिया कोई कमी नहीं हैगी माल की। तो ये जो किसानों के वालों अंदोलन किया जा रहा उससे थोड़ी की राय है? ये उन्होंने पता होना वो की चाहते हुए किसान, इतने किसान सब्जियां वाले तो सब्जियां ले आ रहे हैं किसान, इन्हें कोई ऐसी समस्या नहीं, वो हुण कहड़े किसान वो हैगा वो फसलां जिहड़ी MSP मंगदे आ झोना ते कणक दे, बस सब्जियां दी MSP होंदी नहीं, इहदा रोज़ रोज़ का रेट होंदा,
ਇਹਦਾ ਰੋਜ਼ ਦਾ ਰੇਟ ਹੋਣਾ ਵਾ, ਇਹਦਾ ਨਹੀਂ ਹੁੰਦਾ ਫਿਕਸ ਰੇਟ, ਨਹੀਂ ਹੋ ਸਕਦਾ ਕਦੀ ਵੀ। ਉਹ ਮੰਗਦੇ ਪਏ ਆ ਜਿਹੜੀ ਕਣਕ ਅਤੇ ਝੋਨਾ ਵੇਚਦੇ ਨਾ ਉਹਦਾ ਫਿਕਸ ਰੇਟ ਮੰਗਦੇ ਆ, ਬਸ ਉਹ ਮੰਗਦੇ ਬਸ। ਪਰ ਕੁਝ ਲੋਕਾਂ ਦਾ ਕਹਿਣਾ ਕਿ ਜੋ ਇਹ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਉਸਦਾ ਮੰਡੀਆਂ 'ਤੇ ਕੋਈ ਵੀ ਅਸਰ ਨਹੀਂ ਪੈ ਰਿਹਾ। ਨੁਕਸਾਨ ਤਾਂ ਕਿਸਾਨਾਂ ਦਾ ਹੀ ਹੈ, ਇਸ ਲਿਆ ਤਾਂ ਕਿਸਾਨ ਹੀ ਦੇਣ ਨਾ, ਇਹ ਕਿਸਾਨਾਂ ਦਾ ਜਿਹੜਾ ਸਬਜ਼ੀਆਂ ਨੇ ਇਹ ਬਾਹਰ ਜਾਣ ਅਤੇ ਇਹਨਾਂ ਦਾ ਅੱਛਾ ਮੁੱਲ ਮਿਲ ਸਕਦਾ ਆਪਾਂ ਨੂੰ। ਹੁਣ ਇਹ ਸਿਰਫ ਜਲੰਧਰ ਮੰਡੀ, ਲੁਧਿਆਣਾ ਮੰਡੀ ਜਾਂ ਅੰਮ੍ਰਿਤਸਰ ਮੰਡੀ ਦੇ ਵਿੱਚ ਲੋਡ ਹੋਣ ਦੀ ਵਜ੍ਹਾ ਨਾਲ, ਬਾਹਰ ਨਾ ਜਾਣ ਦੀ ਵਜ੍ਹਾ ਨਾਲ, ਜਿੱਦਾਂ ਰਾਜਸਥਾਨ ਜਾਂਦੀਆਂ ਸਾਡੀਆਂ ਇਸ ਟਾਈਮ ਸਬਜ਼ੀਆਂ ਪੰਜਾਬ ਦੀਆਂ, ਉਹ ਬਾਹਰ ਨਹੀਂ ਜਾ ਰਹੀਆਂ, ਜਿਨ੍ਹਾਂ ਦੇ ਨਾਲ ਮੁੱਲ ਕਾਫੀ ਗਿਰਾਵਟ 'ਚ ਆ ਚੁੱਕਾ ਹੈਗਾ, ਕਾਫੀ ਰੈਸ਼ਸ ਜਾ ਰਹੀ ਹੈ ਮੰਡੀ। ਜੇਕਰ ਇਹ ਅੰਦੋਲਨ ਹੋਰ ਸਮੇਂ ਤੱਕ ਜਾਰੀ ਰਹਿੰਦਾ, ਹੋਰ ਕਾਫੀ ਸਮੇਂ ਤੱਕ ਜੇਕਰ ਇਹ ਅੰਦੋਲਨ ਚੱਲਦਾ ਜਿਵੇਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ, ਤੇ ਕੀ ਹੋਰ ਵੀ ਜੋ ਕੀਮਤਾਂ ਨੇ ਸਬਜ਼ੀਆਂ ਦੀਆਂ ਉਹਨਾਂ ਦੇ ਵਿੱਚ ਬਦਲਾਵ ਦੇਖਿਆ ਜਾ ਸਕਦਾ? ਬਿਲਕੁਲ ਜੀ, ਬਿਲਕੁਲ ਦੇਖਿਆ ਜਾਏਗਾ ਇਹਦਾ ਬਦਲਾਵ, ਔਰ ਬਦਲਾਵ ਆ ਵੀ ਚੁੱਕਾ, ਕਾਫੀ ਹੱਦ ਤੱਕ ਇਹਦਾ ਬਦਲਾਵ ਆ ਚੁੱਕਾ ਹੈਗਾ। ਜਿੱਦਾਂ ਬਾਹਰਲੀ ਸਬਜ਼ੀ ਬਾਹਰੋਂ ਨਹੀਂ ਇੱਧਰ ਆ ਰਹੀ ਅਤੇ ਇੱਧਰਲੀ ਸਬਜ਼ੀ ਬਾਹਰ ਨਹੀਂ ਜਾ ਰਹੀ, ਕਾਫੀ ਨੁਕਸਾਨ ਹੋਏਗਾ। ਇਹ ਆਫਟਰ ਆਲ ਤਾਂ ਕਿਸਾਨਾਂ ਦਾ ਆਪਣਾ ਹੀ ਨੁਕਸਾਨ ਹੋ ਰਿਹਾ ਵਾ, ਪਰ ਇਹ ਮੋਦੀ ਜੀ ਨੂੰ ਚਾਹੀਦਾ ਵਾ ਕਿ ਇਹਦਾ ਕੋਈ ਮਸਲਾ, ਕੋਈ ਇਹਦਾ ਹੱਲ ਕਰਨਾ ਚਾਹੀਦਾ ਇਸ ਵਾਰ। ਇਹ ਤਾਂ ਸੀ ਆਮ ਲੋਕ ਜਿਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਅੰਦੋਲਨ ਕਰਦੇ ਨੇ ਤਾਂ ਉਸਦਾ ਮੰਡੀ ਦੇ ਉੱਤੇ ਅਸਰ ਨਹੀਂ ਪਵੇਗਾ, ਮੰਡੀ ਦੇ ਉੱਤੇ ਉਸਦਾ ਕੋਈ ਵੀ ਅਸਰ ਨਹੀਂ ਦੇਖਿਆ ਜਾ ਸਕਦਾ। ਅਤੇ ਮੰਡੀ ਦੇ ਵਿੱਚ ਕਿਸਾਨ ਹੀ ਨੇ ਜੋ ਆਪਣੀਆਂ ਫਸਲਾਂ ਲੈ ਕੇ ਆ ਰਹੇ ਨੇ, ਆਪਣੀਆਂ ਸਬਜ਼ੀਆਂ ਲੈ ਕੇ ਆ ਰਹੇ ਨੇ, ਜੋ ਇੱਥੇ ਵਿਕ ਰਹੀਆਂ ਨੇ। ਇਸ ਦੇ ਨਾਲ ਹੀ ਕੁਝ ਹੋਰ ਕਿਸਾਨ ਸੀ, ਉਹਨਾਂ ਦਾ ਕਹਿਣਾ ਸੀ ਆੜ੍ਹਤੀ ਸੀ ਕਿ ਜੋ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਉਸਦਾ ਮੰਡੀਆਂ 'ਤੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ, ਮੰਡੀਆਂ ਦੇ ਵਿੱਚ ਜੋ ਸਬਜ਼ੀਆਂ ਆ ਰਹੀਆਂ ਨੇ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਹੋ ਰਹੇ ਨੇ। ਕਈਆਂ ਦਾ ਕਹਿਣਾ ਸੀ ਕਿ ਜੋ ਕੀਮਤਾਂ ਨੇ ਸਬਜ਼ੀ ਦੀਆਂ ਉਹ ਕੀਮਤਾਂ ਜੋ ਘੱਟ ਗਈਆਂ ਨੇ, ਕਈਆਂ ਦਾ ਕਹਿਣਾ ਸੀ ਕਿ ਮਹਿੰਗਾਈ ਵੱਧ ਗਈ ਹੈ, ਕੁਝ ਲੋਕਾਂ ਦਾ ਇਹ ਕਹਿਣਾ ਸੀ ਕਿ ਇਸ ਦੇ ਵਿੱਚ ਜੋ ਆੜ੍ਹਤੀਆਂ ਨੇ ਉਹਨਾਂ ਨੂੰ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਜੋ ਪਰਚੂਨ ਵਾਲੇ ਨੇ, ਜੋ ਫੜੀਆਂ ਵਾਲੇ ਨੇ, ਉਹ ਘਰਾਂ ਦੇ ਤੱਕ ਜੋ ਆਮ ਲੋਕਾਂ ਤੱਕ ਸਬਜ਼ੀਆਂ ਪਹੁੰਚਾਉਂਦੇ ਨੇ ਉਹਨਾਂ ਦੇ ਵੱਲੋਂ ਇਸ ਚੀਜ਼ ਦੇ ਵਿੱਚ ਉਹਨਾਂ ਨੂੰ ਕਾਫੀ ਫਾਇਦਾ ਹੋ ਰਿਹਾ, ਕਿਉਂਕਿ ਜੋ ਹੋਲਸੇਲ ਕੀਮਤਾਂ ਨੇ ਸਬਜ਼ੀਆਂ ਦੀਆਂ ਉਹ ਕੁਝ ਹੋਰ ਨੇ, ਪਰ ਉਹ ਮਹਿੰਗੇ ਭਾਅ 'ਤੇ ਆਮ ਲੋਕਾਂ ਤੱਕ ਵੇਚਦੇ ਨੇ, ਜਿਸ ਦੇ ਨਾਲ ਇਹ ਗੱਲ ਸਾਫ਼ ਹੁੰਦੀ ਹੈ ਕਿ ਕਈ ਥਾਵਾਂ 'ਤੇ ਇਸ ਦਾ ਨੁਕਸਾਨ ਦੇਖਿਆ ਜਾ ਰਿਹਾ। ਪਰ ਕੁਝ ਲੋਕਾਂ ਦਾ ਕਹਿਣਾ ਕਿ ਇਸ ਦਾ ਕੋਈ ਨੁਕਸਾਨ ਨਹੀਂ ਹੈ, ਉਹਨਾਂ ਨੂੰ ਅਜਿਹੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਅਤੇ ਪੂਰੇ ਦੇਸ਼ ਦੇ ਵਿੱਚ ਬਾਕੀ ਸੂਬਿਆਂ ਤੋਂ ਵੀ ਜੋ ਕਿਸਾਨ ਨੇ ਹੁਣ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਉਹ ਕਿਸਾਨਾਂ ਦੇ ਨਾਲ ਡਟੇ ਹੋਏ ਨੇ, ਅਤੇ ਜੋ ਲੋਕ ਨੇ, ਜੋ ਆਮ ਲੋਕ ਨੇ, ਉਹਨਾਂ ਦਾ ਵੀ ਇਹੀ ਕਹਿਣਾ ਕਿ ਕਿਸਾਨ ਜੋ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਉਹ ਕਿਤੇ ਨਾ ਕਿਤੇ ਜਾਇਜ਼ ਵੀ ਹੈ। ਅਤੇ ਹੁਣ ਜੇ ਦੇਖਿਆ ਜਾਵੇ ਤਾਂ 84 ਤੋਂ ਬਾਅਦ ਜੋ ਹੁਣ ਦਾ ਜੋ ਅੰਦੋਲਨ ਹੈ ਉਹ ਆਪਣੇ ਆਪ 'ਚ ਇੱਕ ਇਤਿਹਾਸ ਬਣ ਰਿਹਾ, ਕਿਉਂਕਿ ਬਹੁਤ ਵੱਡੇ ਪੱਧਰ 'ਤੇ ਕਿਸਾਨਾਂ ਦੇ ਵੱਲੋਂ ਜੋ ਇਹ ਅੰਦੋਲਨ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਤਿਹਾਸਕ ਇੱਕ ਮੂਵਮੈਂਟ ਹੈ, ਇਹ ਵੀ ਇਤਿਹਾਸ ਬਣੇਗਾ ਕਿ ਦਿੱਲੀ ਸਰਕਾਰ, ਜੋ ਕੇਂਦਰ ਸਰਕਾਰ ਹੈ ਉਸਦੇ ਵਿਰੁੱਧ ਜੋ ਕਿਸਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਵੇਂ ਡੰਡੇ ਹੋਏ ਨੇ। ਪਤਾ ਜੋ ਕਿਸਾਨ ਪਤਾ ਡੇ ਕਰਨ, ਬਿਲਕੁਲ ਪਤਾ ਜਿਹੜਾ ਸਹੀ ਡੇ ਕਰਨ। ਹਾਂ ਹੁਣ ਤਾਂ ਆ ਜਿਹੜੀਆਂ ਅਤੇ ਬਾਹਰ ਦੀਆਂ ਕੰਟਰੀਆਂ ਉਹ ਵੀ ਆ ਗਈਆਂ ਨਾਲ, ਨਿਊਜ਼ੀਲੈਂਡ ਜਾਂ ਹੋਰ ਪਤਾ ਜੋ ਵੀ, ਹਾਂ ਕੈਨੇਡਾ, ਹਾਂ ਕੈਨੇਡਾ, ਅਮੈਰੀਕਾ ਸਭ ਆ ਗਏ ਨਾਲ ਉਹਦੇ। ਹਾਂਜੀ ਬਿਲਕੁਲ ਆਪਣਾ ਸਹੀ ਡੇ ਕਰਨ। ਹਾਂਜੀ ਤੁਹਾਨੂੰ ਕੀ ਲੱਗਦਾ ਜੋ ਕੇਂਦਰ ਸਰਕਾਰ ਹੈ ਕਿਸਾਨਾਂ ਦੇ ਇਸ ਅੰਦੋਲਨ ਤੋਂ ਬਾਅਦ ਜੋ 3 ਖੇਤੀ ਬਿੱਲ ਨੇ ਉਹਨਾਂ ਦੇ ਵਿੱਚ ਬਦਲਾਵ ਕਰ ਸਕਦੀ ਹੈ? ਮੈਨੂੰ ਵੈਸੇ ਪਤਾ ਜਿਹੜਾ ਪਤਾ ਨਹੀਂ ਲੱਗਦਾ, ਪਤਾ ਮੋਦੀ ਤੇ ਪਤਾ ਅੜਿਆ ਆ ਵੈਸੇ ਉਹ ਕਹਿੰਦਾ ਪਤਾ ਨਹੀਂ ਕਰਨਾ, ਲੇਕਿਨ ਪਤਾ ਜਿੰਨਾ ਚਿਰ ਇਹਨਾਂ ਨੇ ਨਹੀਂ ਕੀਤਾ ਉਹਨਾਂ ਚਿਰ ਉਹਨਾਂ ਉੱਠਣਾ ਨਹੀਂ ਉੱਥੋਂ। ਹਾਂਜੀ ਹਾਂਜੀ ਜਿੰਨਾ ਚਿਰ ਆਪਣਾ ਐਲਾਨ ਨਾ ਕੀਤਾ ਉਹਨਾਂ ਚਿਰ ਪਤਾ ਰਾਸ਼ਨ ਪਾਣੀ ਆ ਰਿਹਾ ਉਹਨਾਂ ਨੂੰ, ਉਹ ਵੀ ਦੇ ਰਹੇ ਆ, ਆਪਣਾ ਦਿੱਲੀ ਵਾਲੇ ਵੀ, ਹਰਿਆਣਾ ਵੀ ਕਿਸਾਨ ਦੇ ਰਹੇ, ਹਾਂ ਕਿਸਾਨ ਦੇ ਰਹੇ ਆ, ਉਹਨਾਂ 'ਚ ਨਹੀਂ ਉੱਠਣਾ। ਹਾਂ ਥੋੜ੍ਹਾ ਫਰਕ ਆ, ਪਹਿਲਾਂ ਜ਼ਿਆਦਾ ਮਹਿੰਗੀ ਸੀਗੀ, ਹੁਣ ਥੋੜ੍ਹਾ ਸਸਤਾ ਹੋ ਗਿਆ। ਕੀ ਮਤਲਬ ਜੋ ਇਹ ਕਿਸਾਨ ਅੰਦੋਲਨ ਹੋ ਰਿਹਾ ਉਸ ਤੋਂ ਬਾਅਦ ਸਬਜ਼ੀਆਂ ਦੇ ਜੋ ਭਾਅ ਨੇ ਉਹਨਾਂ ਦੇ ਵਿੱਚ ਗਿਰਾਵਟ ਆਈ ਹੈ? ਥੋੜ੍ਹੀ, ਜ਼ਿਆਦਾ ਨਹੀਂ, ਕੋਈ ਖਾਸ ਨਹੀਂ। ਇਹ ਦੇਖੋ ਜੀ ਹੁਣ ਸਰਕਾਰਾਂ ਜਿਹੜੀਆਂ ਜ਼ਿਮੀਂਦਾਰਾਂ ਨਾਲ ਧੱਕਾ ਕਰਨ ਡੀਆਂ, ਇਹ ਕਿੱਡੀ ਕੁ ਵੱਡੀ ਗੱਲ ਆ। ਹੁਣ 1.5 ਰੁਪਏ ਕਿਲੋ ਮੂਲੀ ਆ, ਸਾਰੀ ਰਾਤ ਦਿਨ ਜਾ ਕੇ ਪਾਣੀ ਲਾਉਂਦਾ ਆ, ਠੀਕ ਹੈ ਕਿ ਨਹੀਂ? ਇਹ ਤਾਂ ਮੰਡੀ ਆਈ ਹੈ, ਮੰਡੀ ਆਈ ਫੜੀ ਵਾਲੇ ਕੋਲ ਇੰਨੇ ਤਾਂ ਮੂਲੀ ਦਾ ਰੇਟ ਹੋ ਜਾਂਦਾ 15 ਰੁਪਏ ਕਿਲੋ। ਇਸ ਟਾਈਮ ਇਹ ਜ਼ਿਮੀਂਦਾਰ ਦੇ ਨਾਲ ਦੇਖੋ 1.5 ਰੁਪਏ ਕਿਲੋ ਮੂਲੀ ਦਾ ਰੇਟ ਆ, 1.25 ਰੁਪਏ 1.5 ਰੁਪਏ ਕਿਲੋ ਪੱਠੇ ਆ, ਠੀਕ ਆ? ਉੱਤੋਂ ਸਰਕਾਰਾਂ ਪਤਾ ਨਹੀਂ ਕਿਹੜੇ ਕਿਹੜੇ ਬਿੱਲ ਪਾਸ ਕਰੀਆਂ, ਇੱਥੇ ਇਹਨਾਂ ਦੇ ਜਿਹੜੇ ਪਾਣੀ ਦੇ ਬਿੱਲ ਆ ਜਾਂ ਦੂਜੇ ਬਿੱਲ ਇਹ ਨਹੀਂ ਪੂਰੇ ਹੋਣ ਦੇ, ਅਤੇ ਉੱਤੋਂ ਇੰਨਾ ਧੱਕਾ ਕਰਨ ਡੇ ਜ਼ਿਮੀਂਦਾਰਾਂ ਨਾਲ।
ठीक है जी। आ साग 1.5 रुपए किलो बेचता पे, इन्हें की कमा लेना 1.5 रुपए के 1000 रुपए की गड्डी बन गई, 500 रुपया किराया गड्डी वाला लै गया, बाकी इनू की बचेगा, बाकी लेबर, बाकी होर कई खर्चे, खादा के खर्चे कितों पूरा कर लेगा ये? ठीक है जी। इस करके जो भी है सरकार को चाहिए जिम्मेदार बारे सोचना चाहिए, उत्तों तो सानू होर मारन दे इन्हों। ठीक है जी। ये तो बाकी आ गल करो वड्डे भाजी अपने इन्हों करो जरा। हाँ जी सर, तुहाडा की कहना है कि जो ये रेट ने सब्जियां दे विच उन्हां च की बदलाव ने? मैडम रेट है ही नहीं सब्जी का कोई भी, 2-2.5 रुपया रेट है, कोई 2-2.5 का खर्चा भी नहीं पूरा होता जिम्मेदार का। फिर की कहना जो किसानों के वालों अपनी मंगा नू लै के इन्हां खेती बिलों नू लै के विरोध किया जा रहा है, वो जायज़ नहीं? बिल्कुल जायज़ है जी। इस तो मेरा काम होर कोई हो नहीं सकता जे ये बिल नहीं बन गए। साडा तो कहना ये है कुछ ना करन, जो मर्जी करन, ये जिन्ने MLA जिन्ने MP आ ना अपनी पेंशन छड़ देना, ठीक नहीं? अपने को भी असी कोई पेंशन नहीं लैनी, चार पाँच पेंशन चक दिया, घट तो घट 3-3 लाख रुपया महीने दी पेंशन दी आ, तो गरीब जिहड़ा आ ये जिहड़ा जट जिमीदार ना सारा खवा के आप भुखा सौंदा आ। तो ये दसो इन्हें की कमाया, बच्चे इन्हों के भी आ, ठीक नहीं? और बच्चे कितों लिया खाणगे? जिमीदार तो तुसीं फसल लैके बेच के तो तुसीं खा लोगे, तो ये की बेचणगे? जमीना बेचणगे? साडे इन्हां तों एक मंग है उन्होंने कहा अपनी पेंशन छड के दिखाओ, जो इन्हें पेंशन लेनी उदो सारिया पार्टियां कट्ठिया हो जाएं, उदो ही हुण पेंशन बधाईआं ने, भत्ते बधाए ना इन्हां सारिआं ने सैन करते, ठीक नहीं? इस करके उन्होंने पेंशन छड्डो अपनी पहलां, जिमीदार बाद देखणगे, साडी तां इही मंग है। ਇਹ ਤੁਸੀਂ ਸਾਡੇ ਨਾਲ ਕਿਸਾਨ ਜ਼ਿਮੀਦਾਰ ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਜੋ ਆਪਣੀਆਂ ਸਬਜ਼ੀਆਂ ਲੈ ਕੇ ਆਉਂਦੇ ਨੇ ਮੰਡੀ ਦੇ ਵਿੱਚ ਉਹ ਬਿਲਕੁਲ ਘੱਟ ਕੀਮਤਾਂ 'ਤੇ ਲੈ ਕੇ ਆਉਂਦੇ ਨੇ, ਪਰ ਸਰਕਾਰ ਦੇ ਵੱਲੋਂ ਜੋ ਹੈ ਉਹਨਾਂ ਦੇ ਰੇਟ ਨੇ ਉਹ ਵੱਧ ਜੋ ਤੈਅ ਕੀਤੇ ਗਏ ਨੇ ਅਤੇ ਜੋ ਆਮ ਲੋਕਾਂ ਤੱਕ ਉਹ ਸਬਜ਼ੀਆਂ ਪਹੁੰਚਦੀਆਂ ਨੇ ਉਹ ਕਾਫੀ ਵੱਧ ਰੇਟਾਂ 'ਤੇ ਪਹੁੰਚਦੀਆਂ ਨੇ। ਕਿਸਾਨਾਂ ਦੇ ਵੱਲੋਂ ਜੇਕਰ 2-3 ਰੁਪਏ ਕਿਲੋ ਮੂਲੀ ਵੇਚੀ ਜਾਂਦੀ ਹੈ ਅਤੇ ਉਹ ਬਾਅਦ ਵਿੱਚ 20 ਰੁਪਏ ਹੋ ਕੇ ਆਮ ਲੋਕਾਂ ਤੱਕ ਪਹੁੰਚਦੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਜੋ ਨਾਰਾਜ਼ਗੀ ਹੈ ਉਹ ਦੇਖੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਗਰੀਬਾਂ ਵੱਲ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਉਹਨਾਂ ਦੇ ਵੱਲ ਵੀ ਦੇਖਣਾ ਚਾਹੀਦਾ। ਇਸ ਜੋ ਸਬਜ਼ੀ ਲੈਣ ਆਏ ਹੋ ਉਸ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਵ ਹੈ? ਹਾਂਜੀ, ਕਾਫੀ ਬਦਲਾਵ ਹੈ, ਸਭ ਕੁਝ ਸਸਤਾ ਹੈ। ਪਹਿਲੇ ਮੇਥੀ ਦੇਖੋ 40 ਰੁਪਏ ਮਿਲਤੀ ਸੀ, ਅਬ 5 ਰੁਪਏ 15 ਰੁਪਏ ਮੈਂ ਹੈ, ਠੀਕ ਹੈ? ਗੋਭੀ ਪਹਿਲੇ ਕਹਾਂ 40 ਰੁਪਏ ਮਿਲਤੀ ਸੀ, ਅਬ ਕਹਾਂ ਦੇਖੋ 6 ਰੁਪਏ 7 ਰੁਪਏ ਕਾ ਸਹਾਰਾ ਹੈ, ਠੀਕ ਹੈ? ਹਰ ਚੀਜ਼ ਮੈਂ ਚੇਂਜਿੰਗ ਹੈ, ਮਿਰਚ ਵੀ ਸਸਤੀ ਹੋਈ ਹੈ, ਅਦਰਕ ਵੀ ਸਸਤਾ ਹੋਇਆ, ਹਰ ਚੀਜ਼ ਸਸਤੀ ਹੈ, ਬਸ ਇੱਕ ਪਿਆਜ਼ ਹੈ, ਕਾਲੂ ਹੈ ਥੋੜ੍ਹਾ ਸਾ, ਹਾਂਜੀ ਠੀਕ ਹੈ, ਇਸੇ ਮੈਂ ਥੋੜ੍ਹਾ ਸਾ ਮਹਿੰਗਾ ਹੈ। ਬਾਕੀ ਗਰੀਬ ਲੋਕ ਦੇਖੋ ਇਤਨਾ ਮਹਿੰਗਾ ਨਹੀਂ ਖਰੀਦ ਸਕਦੇ, ਹੈ ਨਾ? ਬਾਕੀ ਹਮੇ ਤਾਂ ਜੋ ਰੇਟ ਯਹਾਂ ਮਿਲੇਗਾ ਹਮਨੇ ਵੋਹੀ ਲੈ ਕੇ ਵੇਚਣਾ ਆ ਗਏ, ਠੀਕ ਹੈ ਨਾ? ਮੈਂ ਖੁਦ ਹੀ ਰੇੜੀ ਲਗਾਤੀ ਹੂੰ, ਮੇਰੇ ਪਤੀ ਨਹੀਂ ਹੈ, ਹਾਂਜੀ ਮੈਂ ਖੁਦ ਹੀ ਰੇੜੀ ਲਗਾਤੀ ਹੂੰ, ਅਬ ਥੋੜ੍ਹਾ 2-2-4 ਕਿਲੋ ਸਮਾਨ ਰੱਖਤੀ ਹੂੰ ਰੇੜੀ ਪੇ ਤੋ ਵੇਚਤੀ ਹੂੰ, ਹਾਂਜੀ। ਅਤੇ ਜੋ ਤੁਸੀਂ ਇੱਥੋਂ ਕੀਮਤਾਂ ਜਿਹੜੀਆਂ ਕੀਮਤਾਂ 'ਤੇ ਖਰੀਦਦੇ ਹੋ ਅਤੇ ਬਾਹਰ ਵੀ ਉਹਨਾਂ ਕੀਮਤਾਂ 'ਤੇ ਵੇਚਦੇ ਹੋ? ਹਾਂਜੀ, ਨਹੀਂ ਦੇਖੋ ਅਬ ਯਹਾਂ ਸੇ ਲੈ ਜਾਏਂਗੇ ਹਮ ਇਤਨਾ ਕਿਰਾਇਆ ਲਗਾਏਂਗੇ, ਅਬ ਯਹਾਂ ਸੇ 5 ਲੇ ਮਹਿੰਗੇ ਅੱਗੇ 10 ਤੋਂ ਵੇਚੇਂਗੇ, ਠੀਕ ਹੈ ਨਾ? ਹਾਂਜੀ, ਲੋਕ 10 ਵੀ ਵੇਚਦੇ ਹੈ, ਕੁਛ 15 ਵੀ ਵੇਚਦੇ ਹੈ, ਠੀਕ ਹੈ? ਹਮਾਰਾ ਤਾਂ ਇੱਕ ਹੀ ਰੇਟ ਹੈ, ਜਿਸ ਜੈਸੇ ਟੇਪ ਕੇ ਹਾਂ ਮੈਂ ਗਰੀਬ ਐਸੇ ਗਰੀਬੋ ਕੋ ਸਬਜ਼ੀ ਉਸੀ ਰੇਟ ਪੇ ਦੇ ਦੇਤੇ ਹੈਂ, ਜ਼ਿਆਦਾ ਨਹੀਂ ਮਹਿੰਗੀ ਦੇਤੇ, ਠੀਕ ਹੈ ਨਾ? ਅਬ 5 ਲਿਜਾਏਂਗੇ ਤਾਂ 10 ਤੋਂ ਵੇਚੇਂਗੇ। ਇਹ ਤਾਂ ਸੀ ਮਕਸੂਦਾ ਸਬਜ਼ੀ ਮੰਡੀ ਜਿੱਥੇ ਅਸੀਂ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ। ਇੱਥੇ ਜੋ ਕਿਸਾਨ ਨੇ ਆਪਣੀਆਂ ਫਸਲਾਂ ਲੈ ਕੇ ਪਹੁੰਚੇ ਨੇ, ਫਸਲਾਂ ਵੇਚਣ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਜੋ ਆੜ੍ਹਤੀਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਜਿਹਨਾਂ ਦੇ ਕੋਲੋਂ ਸਾਨੂੰ ਪਤਾ ਲੱਗਾ ਕਿ ਮੰਡੀ ਦੇ ਵਿੱਚ ਜੋ ਸਬਜ਼ੀਆਂ ਦੇ ਭਾਅ ਨੇ ਉਹਨਾਂ ਦੇ ਵਿੱਚ ਗਿਰਾਵਟ ਆਈ ਹੈ। ਇਹ ਜੋ ਸਬਜ਼ੀਆਂ ਨੇ ਉਹ ਆੜ੍ਹਤੀਏ ਨੂੰ ਕਿਸੇ ਹੋਰ ਭਾਅ 'ਤੇ ਮਿਲ ਰਹੀਆਂ ਨੇ? ਜੋ ਕਿਸਾਨ ਨੇ ਉਹ ਜੇਕਰ ਬਾਕੀ ਸਬਜ਼ੀਆਂ ਦੀ ਕੁਝ ਸਬਜ਼ੀਆਂ ਅਜਿਹੀਆਂ ਨੇ ਜੋ ਬਿਲਕੁਲ 2-3 ਰੁਪਏ 'ਚ ਵੇਚ ਰਹੇ ਨੇ ਆੜ੍ਹਤੀਏ ਨੂੰ, ਅਤੇ ਉਹ ਸਬਜ਼ੀਆਂ ਅੱਗੇ ਜਦੋਂ ਲੋਕਾਂ ਦੇ ਤੱਕ ਪਹੁੰਚਦੀਆਂ ਨੇ ਉਹਨਾਂ ਦੇ ਜੋ ਭਾਅ ਨੇ ਦੁੱਗਣੇ ਤਿੱਗਣੇ ਹੋ ਕੇ ਲੋਕਾਂ ਤੱਕ ਪਹੁੰਚਦੇ ਨੇ ਅਤੇ ਉਹਨਾਂ ਨੂੰ ਕਾਫੀ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਤੋਂ ਜੋ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਜੋ ਖੇਤੀ ਬਿੱਲ ਪਾਸ ਕੀਤੇ ਜਾ ਰਹੇ ਨੇ ਉਸ ਨੂੰ ਲੈ ਕੇ ਜੋ ਹੋਰ ਕਿਸਾਨਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਅੰਦੋਲਨ ਕੀਤਾ ਜਾ ਰਿਹਾ, ਉਸ ਤੋਂ ਬਾਅਦ ਹੋਰ ਗਿਰਾਵਟ
ਰੇਟ ਆਈ ਹੈ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਜਿਸ ਦੇ ਨਾਲ ਉਹਨਾਂ ਦੀਆਂ ਜੋ ਮੁਸ਼ਕਲਾਂ ਨੇ ਹੋਰ ਵੱਧ ਚੁੱਕੀਆਂ ਨੇ ਅਤੇ ਉਹਨਾਂ ਨੂੰ ਜੋ ਬਿਲਕੁਲ ਸਬਜ਼ੀਆਂ ਨੇ ਉਹ ਬਿਲਕੁਲ ਬਹੁਤ ਘੱਟ ਰੇਟਾਂ 'ਤੇ ਜੋ ਉਹਨਾਂ ਦੀਆਂ ਸਬਜ਼ੀਆਂ ਜੋ ਬਹੁਤ ਘੱਟ ਰੇਟਾਂ 'ਤੇ ਵਿਕ ਰਹੀਆਂ ਨੇ ਜੋ ਆੜ੍ਹਤੀਆਂ ਨੇ ਉਹ ਵੀ ਪਰੇਸ਼ਾਨ ਨੇ ਜੋ ਕਿਸਾਨ ਨੇ ਉਹ ਵੀ ਪਰੇਸ਼ਾਨ ਨੇ ਜੋ ਆਮ ਲੋਕ ਨੇ ਉਹਨਾਂ ਤੱਕ ਜੋ ਸਬਜ਼ੀਆਂ ਨੇ ਉਹ ਵੀ ਮਹਿੰਗੇ ਭਾਅ 'ਤੇ ਵਿਕ ਰਹੀਆਂ ਨੇ ਜੋ ਮਹਿੰਗੇ ਭਾਅ 'ਤੇ ਸਬਜ਼ੀਆਂ ਉਹਨਾਂ ਤੱਕ ਪਹੁੰਚ ਰਹੀਆਂ ਨੇ ਇਸ ਦੇ ਨਾਲ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਕਿ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਜੋ ਵਿਰੋਧ ਕੀਤਾ ਜਾ ਰਿਹਾ ਜੋ ਸੰਘਰਸ਼ ਕੀਤਾ ਜਾ ਰਿਹਾ ਉਹ ਜਾਇਜ਼ ਹੈ ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਕੇਂਦਰ ਸਰਕਾਰ ਜੋ ਹੈ ਉਹ ਗਰੀਬਾਂ ਵੱਲ ਧਿਆਨ ਨਹੀਂ ਦੇ ਰਹੀ ਅਤੇ ਉਹਨਾਂ ਨੂੰ ਇਸ ਕਰਕੇ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕਰਨਾ ਪੈ ਰਿਹਾ ਅਤੇ ਜੋ ਪ੍ਰਦਰਸ਼ਨ ਹੈ ਉਹਨਾਂ ਦਾ ਅਤੇ ਜਾਇਜ਼ ਹੈ ਲੋਕਾਂ ਦਾ ਕਹਿਣਾ ਕਿ ਉਹ ਕਿਸਾਨਾਂ ਦੇ ਨਾਲ ਨੇ ਉਹਨਾਂ ਦਾ ਕਹਿਣਾ ਕਿ ਆਮ ਲੋਕ ਕਿਸਾਨਾਂ ਦੇ ਹੱਕ 'ਚ ਨੇ ਆੜ੍ਹਤੀ ਕਿਸਾਨਾਂ ਦੇ ਨਾਲ ਨੇ ਇਸ ਦੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਬਾਕੀ ਦੇਸ਼ ਨੇ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਦੇ ਲੋਕ ਵੀ ਉਹਨਾਂ ਦੇ ਨਾਲ ਇਸ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਨੇ ਅਤੇ ਜੋ ਬਾਕੀ ਸੂਬਿਆਂ ਦੇ ਨਾਲ ਬਾਕੀ ਦੇਸ਼ਾਂ ਦੇ ਲੋਕ ਨੇ ਇਸ ਕਿਸਾਨੀ ਅੰਦੋਲਨ ਨੂੰ ਉਹਨਾਂ ਦਾ ਸਮਰਥਨ ਵੀ ਮਿਲ ਰਿਹਾ ਅਤੇ ਉਹ ਕਿਸਾਨਾਂ ਦੇ ਨਾਲ ਖੜ੍ਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਜੋ ਹੈ ਉਸ ਨੂੰ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਜੋ ਕੇਂਦਰ ਸਰਕਾਰ ਹੈ ਉਸ ਨੂੰ ਹੁਣ ਇਹ ਜੋ ਖੇਤੀ ਬਿੱਲ ਨੇ ਉਹਨਾਂ ਦੇ ਵਿੱਚ ਸੋਧ ਕਰਨਾ ਚਾਹੀਦਾ ਉਹਨਾਂ ਨੂੰ ਜੋ ਕਿਸਾਨਾਂ ਨੂੰ ਇਹ ਖੇਤੀ ਬਿੱਲ ਜੋ ਕਿਸਾਨਾਂ ਲਈ ਮੋਦੀ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਨੇ ਉਹ ਕਿਸਾਨ ਵਿਰੋਧੀ ਨੇ ਅਤੇ ਉਹਨਾਂ ਨੂੰ ਜੋ ਇਹ ਬਿੱਲ ਨੇ ਉਹ ਉਹਨਾਂ ਦੇ ਹੱਕ 'ਚ ਨਹੀਂ ਹੈ ਇਸ ਦੇ ਨਾਲ ਜੋ ਹੈ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਕਿਸਾਨਾਂ ਦੀ ਸਭ ਤੋਂ ਵੱਡੀ ਗੱਲ ਜੋ ਹੈ ਉਹਨਾਂ ਦਾ ਕਹਿਣਾ ਕਿ ਜੋ ਉਹਨਾਂ ਦੀਆਂ ਜ਼ਮੀਨਾਂ ਮੋਦੀ ਸਰਕਾਰ ਅਜਿਹੇ ਬਿੱਲ ਪਾਸ ਕਰਕੇ ਜੋ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਤੋਂ ਖੋ ਰਹੀ ਹੈ ਅਤੇ ਇਹ ਸਾਰਾ ਕੁਝ ਜੋ ਹੈ ਕਾਰਪੋਰੇਟ ਘਰਾਨਿਆਂ ਦੇ ਅੰਡਰ ਹੋ ਜਾਵੇਗਾ ਜਿਸ ਦੇ ਨਾਲ ਉਹ ਆਪਣੀਆਂ ਹੀ ਜ਼ਮੀਨਾਂ 'ਤੇ ਜੋ ਨੇ ਗੁਲਾਮ ਹੋ ਸਕਦੇ ਨੇ ਕਿਰਾਏਦਾਰ ਦੀ ਤਰ੍ਹਾਂ ਉਹਨਾਂ ਨੂੰ ਉਹਨਾਂ ਜ਼ਮੀਨਾਂ 'ਤੇ ਕੰਮ ਕਰਨਾ ਪੈ ਸਕਦਾ ਅਤੇ ਜੋ ਉਹਨਾਂ ਦੀਆਂ ਫਸਲਾਂ ਨੇ ਉਹ ਇੱਕ ਕਿਸਾਨ ਜੋ ਆਪਣੀ ਸਾਰੀ ਫਸਲ ਬੀਜਦਾ ਉਹ ਸਾਰੀ ਫਸਲ ਇੱਕ ਇੱਕ ਬੰਦੇ ਤੱਕ ਜੋ ਹੈ ਖੁਦ ਨਹੀਂ ਪਹੁੰਚਾ ਸਕਦਾ ਇਸ ਦੇ ਵਿੱਚ ਜੋ ਆੜ੍ਹਤ ਹੈ ਉਹ ਬਹੁਤ ਜ਼ਰੂਰੀ ਹੈ ਆੜ੍ਹਤੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਕਿਸਾਨ ਆਪਣੀ ਫਸਲ ਲੈ ਕੇ ਆਉਂਦੇ ਨੇ ਮੰਡੀਆਂ ਦੇ ਵਿੱਚ ਤਾਂ ਆੜ੍ਹਤੀਏ ਨੇ ਜੋ ਉਹਨਾਂ ਦੀਆਂ ਫਸਲਾਂ ਖਰੀਦ ਕੇ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਨੇ ਲੋਕਾਂ ਤੱਕ ਉਹ ਫਸਲਾਂ ਆੜ੍ਹਤੀਆਂ ਦੇ ਜ਼ਰੀਏ ਹੀ ਪਹੁੰਚਦੀਆਂ ਨੇ ਅਤੇ ਕਿਸਾਨਾਂ ਦਾ ਇਹ ਕਹਿਣਾ ਕਿ ਜੋ MSP ਹੈ ਕੇਂਦਰ ਸਰਕਾਰ ਦੇ ਵੱਲੋਂ ਜੋ MSP ਨਿਰਧਾਰਿਤ ਕੀਤੀ ਗਈ ਹੈ ਉਹ MSP ਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਇਸ ਦੇ ਨਾਲ ਹੀ ਸਰਕਾਰ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਜੋ ਕਿਸਾਨ ਨੇ ਸਰਕਾਰ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਤਾਂ ਉਹਨਾਂ ਦੇ ਵੱਲੋਂ ਜੋ ਪੰਜਾਬ ਹਰਿਆਣਾ ਦੇ ਕਿਸਾਨ ਨੇ ਉਹਨਾਂ ਦੇ ਲਈ ਜੋ MSP ਹੈ ਉਸ ਦੇ ਵਿੱਚ ਸੋਧ ਕੀਤੀ ਜਾ ਸਕਦੀ ਹੈ ਪਰ ਜੋ ਕਿਸਾਨ ਨੇ ਉਹ ਹਾਲੇ ਵੀ ਆਪਣੀਆਂ ਮੰਗਾਂ 'ਤੇ ਡਟੇ ਹੋਏ ਨੇ ਕਿ ਜੋ ਇਹ 3 ਖੇਤੀ ਬਿੱਲ ਨੇ ਉਹ ਰੱਦ ਹੋਣੇ ਚਾਹੀਦੇ ਨੇ ਕੇਂਦਰ ਸਰਕਾਰ ਦੇ ਵੱਲੋਂ ਜੋ 3 ਖੇਤੀ ਬਿੱਲ ਪਾਸ ਕੀਤੇ ਗਏ ਨੇ ਉਹਨਾਂ ਨੂੰ ਕੇਂਦਰ ਸਰਕਾਰ ਵਾਪਸ ਲਵੇ ਇਹ ਤਾਂ ਸੀ ਮੰਡੀ ਦੇ ਵਿੱਚ ਆਮ ਲੋਕ ਆੜ੍ਹਤੀਏ ਅਤੇ ਕਿਸਾਨ ਜਿਨ੍ਹਾਂ ਨੇ ਇਸ ਕਿਸਾਨੀ ਅੰਦੋਲਨ ਅਤੇ ਕਿਸਾਨੀ ਸੰਘਰਸ਼ 'ਤੇ ਆਪਣੀ ਆਪਣੀ ਰਾਏ ਰੱਖੀ ਉਹਨਾਂ ਨੇ ਦੱਸਿਆ ਕਿ ਕਿਵੇਂ ਜੇਕਰ ਇਹ ਕਿਸਾਨ ਅੰਦੋਲਨ ਅੱਗੇ ਜਾਰੀ ਰਹਿੰਦਾ ਹੈ ਤਾਂ ਉਹਨਾਂ ਨੂੰ ਕਿਹੋ ਜਿਹੀਆਂ ਪਰੇਸ਼ਾਨੀਆਂ ਆ ਸਕਦੀਆਂ ਨੇ ਅਤੇ ਇਸ ਕਿਸਾਨ ਅੰਦੋਲਨ ਦੇ ਨਾਲ ਉਹਨਾਂ ਨੂੰ ਹੁਣ ਕਿਹੋ ਜਿਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਦੇ ਨਾਲ ਹੀ ਉਹਨਾਂ ਨੇ ਮੋਦੀ ਸਰਕਾਰ ਕੋਲੋਂ ਵੀ ਬੇਨਤੀ ਕੀਤੀ ਹੈ ਕਿ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਸ ਦੇ ਵੱਲ ਧਿਆਨ ਦੇਣਾ ਚਾਹੀਦਾ ਅਤੇ ਜਲਦ ਤੋਂ ਜਲਦ ਉਹਨਾਂ ਦੀਆਂ ਜੋ ਮੰਗਾਂ ਨੇ ਉਸਦਾ ਹੱਲ ਕੱਢਣਾ ਚਾਹੀਦਾ ਕਿਉਂਕਿ ਜੋ ਕਿਸਾਨ ਆਪਣਾ ਸਾਰਾ ਕੁਝ ਛੱਡ ਕੇ ਇਸ ਟਾਈਮ ਬਾਰਡਰਾਂ 'ਤੇ ਡਟੇ ਹੋਏ ਨੇ ਸੰਘਰਸ਼ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਜੇਕਰ ਉਹ ਅਜਿਹੀ ਤਰ੍ਹਾਂ ਡਟੇ ਰਹਿਣਗੇ ਅਤੇ ਆਪਣੀ ਖੇਤੀਬਾੜੀ ਵੱਲ ਧਿਆਨ ਨਹੀਂ ਦੇਣਗੇ ਤਾਂ ਆਮ ਲੋਕਾਂ ਤੱਕ ਜੋ ਸਬਜ਼ੀਆਂ ਨੇ ਫਲ ਨੇ ਉਹਨਾਂ ਦੀ ਪਹੁੰਚ ਜੋ ਹੈ ਮੁਸ਼ਕਲ ਹੋ ਜਾਵੇਗੀ ਅਤੇ ਆਮ ਲੋਕਾਂ ਨੂੰ ਵੀ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ ਇਸ ਖਬਰ 'ਤੇ ਲਗਾਤਾਰ ਸਾਡੀ ਨਜ਼ਰ ਬਣੀ ਰਹੇਗੀ ਅਜਿਹੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਸਵੇਰਾ TV ਦੇ ਨਾਲ ਕੈਮਰਾਮੈਨ ਸੁਖਵਿੰਦਰ ਦੇ ਨਾਲ ਖੁਸ਼ਬੂ ਜਲੰਧਰ All World Open Challenge 17 time gold medalist Mia Rafiq Mohammed Pandit Maulvi Begum Tantrik inna chora thagga to saavdan specialist Vashikaran satta number love marriage pati patni ch anban videsh ch pakka hona karobar da na chalna sirf 31 ghantiyan vich samadhan free Mia Rafiq Mohammed mobile 84374 94648 84374 94648 ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ ਦੈਨਿਕ ਸਵੇਰਾ ਟਾਈਮਜ਼।